सत श्री अकाल, नवे ब्लॉग का डा एक बार फिर स्वागत है। असी हाँ औरंगाबाद महाराष्ट्र के एक बड़े शहरों चो एक है, तो औरंगाबाद औरंगजेब का वसाया शहर है। इन्हें रीनेम किया वैसे तो यह बहुत पुराना है, मुहम्मद बिन तुगलक अलाउद्दीन खलजी वो इस शहर पर राज करते रहे हैं, तो औरंगजेब को खास लगाव रहे हैं शहर नाल। औरंगजेब की कब्र भी इस शहर च बनी हुई है। अज इस ब्लॉग के आप घूमेंगे औरंगाबाद शहर से, औरंगाबाद गलियां, तो औरंगजेब की कब्र। असी पहुँच गए हूँ बीबी का मकबरा, तो ये अंदर चलते हैं। आप जी यदि टिकट है वह भी रुपए है, भी रुपए पता नहीं 25 रुपए खुशी टिकट लैन गई है, एग्जैक्टली पता नहीं किनी है। तो औरंगाबाद ना यार छोटे छोटे पहाड़ों की धरती है, जिमें देखो छोटे छोटे पहाड़ है सारे पासे औरंगाबाद के। तो बीबी का मकबरा देखने तो बाद फिर आप चलोंगे औरंगजेब की कबर से, मतलब जोड़े बहरले बंद उन्होंने 300 अपने 25, दो टिकटा 50 रुपए दियाँ। यार बहुत सोहने गार्डन गूर्डन बना रखे है, तो अंदरों देखते हैं किमें होगा। सर कैमरा ले जाना वो टिकट है, तो फोन फ्री हैगा, ठीक है। कैमरे की अलग तो जहाँ ड्रोन ड्रून अलाउड नहीं है, कैमरे की अलग तो फीस लगेगी। इतने एंट्री गेट है, डिजिटल एंट्री है, मैट्रो वाग होगी भी जिमें दिल्ली मैट्रो है ना, उस तरह डिजिटल एंट्री। थैंक यू, टिकट नाल ही दे देंगे बाद चो। ताजमहल है बी, बनिया तनिया तो लै, ताजमहल की कॉपी है, मिनी ताजमहल। मिनी ताजमहल है यार जमी है ना, जड़ा औरंगजेब का फादर सी, ते उसे शाहजहां, शाहजहां ने अपनी घरवाली मुमताज लिए बनाया सीगा ताजमहल, उन्हें मुमताज महल भी कह देंगे। इन्हें कहते बीबी का मकबरा, यह बनाया सीगा मतलब औरंगजेब के मुंडे ने अपनी माँ की याद में, मतलब जिमें उन्हें देखा कि मेरी दादी की याद में ताजमहल बनया, तो अपनी माँ की याद से उन्हें बनाता ये छोटा निक्का बनाता, कि दिलरस बानो बेगम नाम से याद से बनया हुआ। होर वड्डा फर्क यह है कि वह आगरे बने हुए, औरंगाबाद बने हुए 1000 किलोमीटर तो दूर दखण च, इस करके नाम दखनी महल भी है, इन दखनी महल इस करके कह देंगे क्योंकि दखण च बने हैं, तो है सेम ही है लगभग। बाकी उपर जाके पता लगेगा कि किन्ना क फर्क है, की फर्क है। काफी सारा उखड़े पे सीमेंट सीमेंट, मैं लगता है संगमरमर का भी नहीं बनया है दूरों जो दिख रहे। यह ताजमहल की कॉपी, उवे चार मीनार लगे हुए है, तो उ कुछ बनया हुआ उन्नी की हाइट है। गल कर बस ये है भी ये संगमरमर नहीं लगे, जहाँ साइज छोटा यार, वही गल ये दिख पखों, तो वह चमकदा बाल है जिमें सामभ संभाल नहीं है बेचारे की, जिमें तो पीला जहा पै गया। हाँ। ना चुगिरदा भी छोटा है ताजमहल नालों, जिमें ताजमहल आह चीज़ का बहुत व्डा घेरा वाला व्डा वह, तो साइज भी बहुत व्डा है, तो ओडा यह है नहीं। अंदर मेरे ख्याल च कबर होनी दिलरास बानो बेगम, ठीक है। आप जे अंदर अलाउड होगी, मैं लगता बोर्ड तो है नहीं, बाकी ताजमहल भी फोटोग्राफी अलाउड सी, इतने का पता नहीं। आप तो उत्थे भी दाज ला लिया, इतने देखते दे अंदर की है, अंदरों यह अंदरों भी ताज ज़्यादा व्डा है। ओ हो पैसे ही पैसे है, ठोलू चढ़े हुए पूरे, ये कबर है उपर दी, आप दिने गेड़ा इधर देखते हैं। कलीए दे विच कबर ही है, होर कुछ अंदर ज़्यादा है नहीं। ताजमहल च दो सीगियां नाल, मतलब शाहजहां दी है ते नाल मुमताज दी, दोवें लगी हुई हैं, इत्थे इक्को ही है सिर्फ। औरंगजेब की जिहड़ी कबर है वह बाहर हैगी, इत्थों शहर तो काफ़ी सारा दूर, मतलब 10-15 किलोमीटर दूर, काफ़ी सारा इन्ना हुंदा है, ते आपां उत्थे चलांगे हुण। इस तों बाद चों यह आ गया सामने, जिवें ताजमहल दे दिखदा इहदा वी गेट है, उवें गेट बणिया होइआ दिखदा है, तो इतने यार इन्नी सामभ संभाल है नहीं, जाए ला लो ताजमहल एक अजूबा है दुनिया भर से, वो करके ला लो, तो इतने उन्नी केयर नहीं की हुई इन्होंने, घा फूस वाला। जिमें ताज के एक पासे मस्जिद बनी है, तो एक पासे रेस्ट हाउस ना, ये भी उम्मीद बनाया हुआ, पर कलर का फर्क है, तो साइज फिर उही गल आ जाए व्डे बहुत। इधर भी मस्जिद ही बनी हुई है, सॉरी इधर मस्जिद बनी हुई है, इधर लगे हुआ मौसीक का, 18वीं-19वीं सेंचुरी बनी है। तो उपर की गेड़ा दें आप, चारे पास देखते हैं कहो जहाँ औरंगाबाद ना यार, छोटे छोटे पहाड़ों वाली धरती है, मतलब निके निके पहाड़ औरंगाबाद के आले दुआले, छोटे छोटे पहाड़ों च वसया शहर है। मैंने तो सोहना लगे, सोहना ही बहुत लगता है यार, जो ना हजूर साहब वालू आने जाने
ਤੇ ਇੱਥੇ ਯਾਰ ਖੜਕੇ ਜਾਇਓ ਇਹ ਸ਼ਹਿਰ ਆਪਾਂ ਹੀ ਲੰਘ ਜਾਂਦੇ ਹਾਂ ਹੈ ਨਾ ਕਈ ਚੀਜ਼ਾਂ ਆਪਾਂ ਦੇਖਦੇ ਨਹੀਂ ਜਾਂ ਆਪਾਂ ਕਹਿੰਦੇ ਵੀ ਆਪਣੇ ਧਰਮ ਨਾਲ ਸੰਬੰਧਿਤ ਨਹੀਂ ਹੈਗੀਆਂ ਪਰ ਸਾਨੂੰ ਦੇਖਣੀਆਂ ਚਾਹੀਦੀਆਂ ਜਿਵੇਂ ਹਜ਼ੂਰ ਸਾਹਿਬ ਤੋਂ ਬਾਹਲੀ ਨਹੀਂ 4-5 ਘੰਟੇ ਦੀ ਵਾਟ ਹੈ ਕੋਈ ਬਹੁਤੀ ਦੂਰ ਨਹੀਂ ਹੈਗਾ ਤਾਜ ਮਹਿਲ ਦੀ ਤਾਂ ਜਿਵੇਂ ਫਰੰਟ 'ਤੇ ਬਿਲਕੁਲ ਥਾਂ ਛੱਡਿਆ ਹੋਇਆ ਇਕੱਲਾ ਇਹਦੇ ਬੈਕ ਸਾਈਡ 'ਤੇ ਵੀ ਹੈ ਜਿਵੇਂ ਇਹਦੀ ਬੈਕ ਸਾਈਡ ਹੈਗੀ ਬੀਬੀ ਕੀ ਮਕਬਰੇ ਦੀ ਇਹਦੇ ਪਿੱਛੇ ਵੀ 19 ਥਾਂ ਹੈ ਫਰੰਟ 'ਤੇ ਵੀ 19 ਥਾਂ ਜਿੰਨਾ ਥਾਂ ਪਿੱਛੇ ਹੈ 19 ਥਾਂ ਅੱਗੇ ਛੱਡਿਆ ਹੋਇਆ ਅਤੇ ਸਾਈਡ 'ਤੇ ਵੀ 19 ਥਾਂ ਵਿਚਾਲੇ ਬਣਾਇਆ ਹੋਇਆ ਮਤਲਬ ਚਾਰੇ ਪਾਸੇ ਸਕਿਓਰ ਰੱਖ ਕੇ ਨਾ ਵਿਚਾਲੇ ਇਹਨੂੰ ਬਣਾਤਾ ਬਣਾਇਆ ਤਾਂ ਜਿਵੇਂ ਉਹਦੇ ਚੱਲ ਪੋਤੇ ਨਹੀਂ ਹੈ ਆਖਿਰ ਨੂੰ ਜਿਵੇਂ ਔਰੰਗਜ਼ੇਬ ਦੀ ਮਤਲਬ ਇਹ ਘਰਵਾਲੀ ਦੀ ਯਾਦ 'ਚ ਹੈ ਉਹ ਔਰੰਗਜ਼ੇਬ ਦੀ ਮੰਮੀ ਦੀ ਯਾਦ 'ਚ ਸੀਗਾ ਅਤੇ ਬਣਾਇਆ ਤਾਂ ਸੇਮ ਹੀ ਪੀੜ੍ਹੀ ਨੇ ਹੈ ਅਤੇ ਬਣਾਇਆ ਵੀ ਉਹੋ ਜਿਹੀ ਆ ਬਸ ਉਹਦੀ ਕਾਪੀ ਕਰਤੀ ਇਹਦੇ ਨਾਲ ਬਾਹਰ ਜਾਣ ਨੂੰ ਜਗ੍ਹਾਵਾਂ ਨਹੀਂ ਦਿੱਤੀਆਂ ਹੋਈਆਂ ਜਿਵੇਂ ਤਾਜ ਮਹਿਲ 'ਚ ਤਾਂ ਇੱਥੋਂ ਦੀ ਤੁਸੀਂ ਕਿਤੋਂ ਵੀ ਬਾਹਰ ਜਾ ਸਕਦੇ ਹੋ ਆਲੇ ਦੁਆਲੇ ਸਾਰਾ ਦਿਖਦਾ ਜਿੱਥੇ ਮਰਜ਼ੀ ਤੁਰੇ ਫਿਰਦੇ ਹੋ ਪਰ ਇਹਦੇ ਕੰਧਾਂ ਲੱਗੀਆਂ ਹੋਈਆਂ ਬਸ ਤੁਸੀਂ ਸਿੱਧੇ ਹੀ ਉਹ ਦਰਵਾਜ਼ੇ ਕੋਲ ਇੱਕ ਪੁਆਇੰਟ ਜਿਹਾ ਛੱਡਿਆ ਉੱਥੋਂ ਇੱਧਰ ਉੱਧਰ ਜਾ ਸਕਦੇ ਐਗਜੈਕਟਲੀ ਡੇਟ ਮੈਨੂੰ ਯਾਦ ਨਹੀਂ ਕਿਹੜੀ ਡੇਟ ਹੈ ਵੈਸੇ ਬਾਹਰ ਉਹ ਦੱਸ ਰਹੇ ਸੀ ਕਿ 1660 ਦੇ ਨੇੜੇ ਤੇੜੇ ਇਹਨੂੰ ਬਣਵਾਇਆ ਗਿਆ ਸੀਗਾ ਇਹ ਜਿਹੜਾ ਮਕਬਰਾ ਹੈਗਾ ਅਤੇ 7 ਲੱਖ ਰੁਪਇਆ ਉਹਨਾਂ ਟਾਈਮਾਂ 'ਚ ਇਹਦੇ ਖਰਚੇ ਸੀਗਾ ਮਤਲਬ ਤੁਸੀਂ ਮੈਂ 17ਵੀਂ ਸਦੀ ਦੀ ਗੱਲ ਕਰ ਰਹੇ ਹਾਂ ਤੁਸੀਂ ਅੰਦਾਜ਼ਾ ਲਾ ਲਓ 7 ਲੱਖ ਰੁਪਏ ਉਦੋਂ ਅਤੇ ਕਿੰਨੇ ਯਾਰ ਰਾਜਿਆਂ ਕੋਲ ਕਿੰਨੇ ਪੈਸੇ ਹੋਣਗੇ ਨਾ ਜਾਂ ਔਰੰਗਜ਼ੇਬ ਕੋਲ ਕਿੰਨੇ ਮਾਇਆ ਹੋਊਗੀ ਉਸ ਟਾਈਮ ਬਾਕੀ ਦੀਨ ਦੁਨੀਆ ਦਾ ਰਾਜਾ ਸੀ ਉਹ ਟਾਈਮ ਅਤੇ ਪੈਸੇ ਤਾਂ ਹੋਣੀ ਹੈ ਆਪੀ ਕਿਹੜਾ ਕਿਸੇ ਨੂੰ ਪੁੱਛਣਾ ਸੀ ਜਿਵੇਂ 7 ਲੱਖ ਰੁਪਏ ਦੇ ਲਾਤੇ ਜਾਂ ਤਾਜ ਮਹਿਲ ਤਾਂ ਦੇਖੋ ਯਾਰ ਤੁਸੀਂ ਕਿੰਨਾ ਪੈਸਾ ਲੱਗੇ ਹੋ ਇਹ ਤੋਂ ਬਿਨਾਂ ਇਹਨੂੰ ਸੰਭਾਲ ਕੇ ਰੱਖਣਾ ਬਹੁਤ ਜ਼ਿਆਦਾ ਜ਼ਰੂਰੀ ਹੈ ਜਿਵੇਂ ਆਪਣੇ ਦਿੱਲੀ ਮੈਟਰੋ 'ਚ ਫਾਈਨ ਹੁੰਦਾ ਨਾ ਜੇ ਇਹਨੂੰ ਗਵਾ ਦਿੰਦੇ ਹੋ ਜਾਂ ਨਿਕਲਣ ਲੱਗੇ ਉਵੇਂ ਇਹਦੀ ਲੋਡ ਪਊਗੀ ਨਿਕਲਣ ਲੱਗੇ ਅਤੇ ਇਹਦਾ 100 ਰੁਪਇਆ ਫਾਈਨ ਹੈ ਜੇ ਤੁਸੀਂ ਇਹਨੂੰ ਖੋਤਾ ਆ ਯਾਰ ਤੁਹਾਨੂੰ ਨਾ ਜਾਂਦੇ ਹੋਏ ਮੈਂ ਦਰਵਾਜ਼ੇ ਦਿਖਾਉਣੇ ਭੁੱਲ ਗਿਆ ਅਤੇ ਇਹ 'ਤੇ ਵੀ ਕਮਾਲ ਦੀ ਕਲਾ ਕਿਰਤੀ ਹੈ ਬਹੁਤ ਸੋਹਣੇ ਬਣੇ ਹੋਏ ਆ ਪਿੱਤਲ ਲੱਗਿਆ ਹੋਇਆ ਸਾਰੇ ਕਿਤੇ ਅਤੇ ਪੁਰਾਣਾ ਆਰਕੀਟੈਕਚਰ ਕਮਾਲ ਦੀ ਗੱਲ ਉੱਪਰ ਇਹਦੇ ਮੀਨਾਕਾਰੀ ਵੀ ਕੀਤੀ ਹੋਈ ਹੈ ਜਿਵੇਂ ਤਾਜ ਮਹਿਲ 'ਚ ਹੈਗੀ ਮੇਨ ਗੇਟ ਸੀਗਾ ਇਹਦਾ ਅਤੇ ਹੁਣ ਆਪਾਂ ਜਾ ਰਹੇ ਹਾਂ ਬਾਹਰ ਹੈਦਰਾਬਾਦ ਸ਼ਹਿਰ ਵਾਂਗੂ ਇੱਥੇ ਜ਼ਿਆਦਾਤਰ ਮੁਸਲਿਮ ਆਬਾਦੀ ਹੈ ਕਿਉਂਕਿ ਔਰੰਗਾਬਾਦ ਸ਼ਹਿਰ ਔਰੰਗਜ਼ੇਬ ਦਾ ਕਿਤੇ ਨਾ ਕਿਤੇ ਵਸਾਇਆ ਹੋਇਆ ਹੈ ਨਾ ਉਹ ਆਪਣੀ ਸ਼ੁਰੂ 'ਚ ਗੱਲ ਹੋਈ ਗਈ ਅਤੇ ਉਸੇ ਕਰਕੇ ਇੱਥੇ ਮੁਸਲਮਾਨ ਲੋਕ ਬਾਹਲੇ ਜ਼ਿਆਦਾ ਰਹਿੰਦੇ ਆ ਅਤੇ ਹੁਣ ਅਸੀਂ ਆਟੋ ਉਟੋ ਦੇਖਦੇ ਹਾਂ ਕੋਈ ਵਾਪਸ ਜਾਣ ਨੂੰ ਇੱਥੋਂ ਬੱਸ ਸਟੈਂਡ ਜਾਣਾ ਪੈਣਾ ਔਰੰਗਾਬਾਦ ਦੇ ਅਤੇ ਉੱਥੋਂ ਫਿਰ ਆਪਾਂ ਜਾਵਾਂਗੇ ਖੁਲਦਾਬਾਦ ਜਿੱਥੇ ਔਰੰਗਜ਼ੇਬ ਦੀ ਕਬਰ ਹੈ ਜੇ ਤੁਸੀਂ ਆਟੋ ਲੈਣਾ ਤਾਂ ਸਿਰਫ 20 ਰੁਪਏ ਦੇਣੇ 20 ਤੋਂ ਵੱਧ ਨਹੀਂ ਦੇਣੇ ਮੰਗਦੇ ਕਈ ਵਾਰੀ 100 ਮੰਗ ਲੈਂਦੇ ਕਈ ਵਾਰੀ 150 ਵੀ ਮੰਗ ਲੈਂਦੇ ਆ ਸਟਾਰਟਿੰਗ ਤਾਂ 150 ਤੋਂ ਹੀ ਕਰਦੇ ਅਤੇ ਤੁਸੀਂ ਉਹ ਆਪਣੇ ਹਿਸਾਬ ਨਾਲ ਦੇ ਦਿਓ ਅਤੇ ਬੀਬੀ ਕਾ ਮਕਬਰਾ ਨਾ ਸ਼ਹਿਰ ਦੇ ਬਾਹਰ ਬਾਹਰ ਹੈ ਔਰੰਗਾਬਾਦ ਦੇ ਜਿਹਦੇ ਕਰਕੇ ਉੱਥੇ ਕੋਈ ਬੱਸ ਜਾਂ ਸਿਟੀ ਬੱਸ ਕੁਛ ਵੀ ਨਹੀਂ ਜਾਂਦਾ ਅਤੇ ਤੁਹਾਨੂੰ ਮਤਲਬ ਆਟੋ ਹੀ ਲੈਣਾ ਪੈਣਾ ਬੱਸ ਸਟੈਂਡ ਤੋਂ ਸਿੱਧੇ ਜਿਹੜਾ ਔਰੰਗਾਬਾਦ ਦਾ ਮੇਨ ਬੱਸ ਸਟੈਂਡ ਹੈ ਉੱਥੋਂ ਸਿੱਧੇ ਤੁਹਾਨੂੰ ਆਟੋ ਆਟੋ ਮਿਲ ਜਾਂਦੇ ਉੱਥੇ ਜਾਣ ਨੂੰ ਇਹ ਆ ਗਿਆ ਔਰੰਗਾਬਾਦ ਦਾ ਬੱਸ ਸਟੈਂਡ ਵੱਡਾ ਬੱਸ ਸਟੈਂਡ ਕਹਿੰਦੇ ਉਹਨੂੰ ਅਤੇ ਮੈਂ ਕੱਲ੍ਹ ਵੀ ਜਾਂ ਪਰਸੋਂ ਵੀ ਪਿਛਲੇ ਵਲੌਗਸ 'ਚ ਵੀ ਬੋਲਿਆ ਸੀਗਾ ਕਿ ਜਿਹੜੇ ਵੱਡੇ ਬੱਸ ਸਟੈਂਡ ਆ ਤੁਸੀਂ ਉਹਦੀ ਹਾਲਤ ਦੇਖੋ ਛੋਟਿਆਂ ਦੀ ਤਾਂ ਕੀ ਹੋਣੀ ਹੈ ਆਪਾਂ ਪੰਜਾਬ 'ਚ ਫਿਰ ਕਹਿੰਦਾ ਮੈਂ ਰਾਜੀ ਹਾਂ ਬਈ ਰਾਜੀ ਬਾਹਰ ਦਾ ਬਹੁਤ ਬੁਰਾ ਹਾਲ ਹੈ ਕੱਲ੍ਹ ਇਸੇ ਡਸਟ ਨੇ ਯਾਰ ਛਿੱਕਾਂ ਛੁੱਕਾਂ ਲਾਈਆਂ ਮੈਨੂੰ ਅਤੇ ਅੱਜ ਜੀ ਨਹੀਂ ਕਰਦਾ ਇਹ 'ਚ ਫਿਰ ਨੂੰ ਇਹ ਜੀ ਕਰਦਾ ਵੀ ਮੂੰਹ 'ਤੇ ਜਾਂ ਕੁਛ ਬੰਨ ਲਾਂ ਜਾਂ ਪਰਾਂ ਹੋ ਕੇ ਬਹਿ ਜਾਂਗੇ ਹੁਣ ਅਸੀਂ ਬੱਸ ਦੇਖਣੀ ਹੈ ਜਿਹੜੀ ਜਾਊ ਔਰੰਗਜ਼ੇਬ ਦੀ ਕਬਰ 'ਤੇ ਸਾਨੂੰ ਲੈ ਕੇ ਖੁਲਦਾਬਾਦ ਨਾਮ ਆ ਉਹ ਜਗ੍ਹਾ ਦਾ ਦੌਲਤਾਬਾਦ ਫੋਰਟ ਹੈ ਫੋਰਟ ਦੇ ਕੋਲ ਹੀ ਆ ਤੁਸੀਂ ਪਿਛਲੇ ਵਲੌਗ 'ਚ ਦੇਖਿਆ ਸੀਗਾ ਖੁਲਦਾਬਾਦ ਜਾਣਾ ਹੈ ਜਾਂ ਔਰੰਗਜ਼ੇਬ ਕਾ ਕਬਰ ਹੈ ਕੰਨੜ ਦੂਲੇ ਮਾਲੇਗਾਉ ਸਾਕਰੀ ਠੀਕ ਹੈ ਬਾਈ ਥੈਂਕ ਯੂ ਇਹ ਔਰੰਗਾਬਾਦ ਦਾ ਬੱਸ ਸਟੈਂਡ ਹੈ ਤੇ ਪੰਜਾਬ ਦੇ ਲਗਭਗ ਸਾਰੇ ਸ਼ਹਿਰਾਂ ਦੇ ਤਕਰੀਬਨ ਬੱਸ ਸਟੈਂਡ ਇਹਦੇ ਨਾਲ ਸੋਹਣੇ ਹੋਣੇ ਅਤੇ ਤੁਸੀਂ ਇਹ ਦੇਖ ਲਓ ਵੀ ਮਹਾਰਾਸ਼ਟਰ ਦਾ ਹਾਲ ਕੀ ਹੈ ਬਾਹਰਲੀਆਂ ਸਟੇਟਾਂ ਦਾ ਯਾਰ ਸੱਚੀ ਸਾਰੀਆਂ ਦਾ ਹੀ ਬੁਰਾ ਹਾਲ ਆ ਇਹ ਕੰਨੜ ਜਾਣ ਵਾਲੀ ਬੱਸ ਆ ਗਈ ਬਈ ਅਤੇ ਇਹ ਸਾਨੂੰ ਖੁਲਦਾਬਾਦ ਉਤਾਰੂਗੀ ਭੀੜ ਕਾਫੀ ਜ਼ਿਆਦਾ ਕਿਉਂਕਿ ਯਾਰ ਬਹੁਤ ਟਾਈਮ ਬਾਅਦ ਬੱਸ ਆਈ ਹੈਗੀ ਅਤੇ ਮੈਨੂੰ ਲੱਗਦਾ ਮਿੰਟ 'ਚ ਭਰ ਜਾਣੀ ਹੈ ਯਾਰ ਇੱਥੇ ਨਾ ਮੈਂ ਦੇਖਿਆ ਮਤਲਬ ਪ੍ਰਾਈਵੇਟ ਟਰਾਂਸਪੋਰਟੇਸ਼ਨ ਘੱਟ ਹੈਗੀ ਅਤੇ ਸਾਰੀ ਗਵਰਨਮੈਂਟ ਬੱਸਾਂ ਨੇਗੀਆਂ ਅਤੇ ਜਿੱਦੇ ਜਿਹੜੇ ਪਾਸੇ ਮਰਜ਼ੀ ਦੇਖ ਲਓ ਗਵਰਨਮੈਂਟ ਬੱਸਾਂ ਜ਼ਿਆਦਾ ਪ੍ਰਾਈਵੇਟ ਤਾਂ ਨਾ ਮਾਤਰ ਹੀ ਹੈ ਅਤੇ ਮਹਾਰਾਸ਼ਟਰ 'ਚ ਵਧੀਆ ਰਾਜਸਥਾਨ 'ਚ ਵੀ ਮੈਂ ਦੇਖਿਆ ਸੀ ਉੱਥੇ ਵੀ ਲਗਭਗ ਗਵਰਨਮੈਂਟ ਟਰਾਂਸਪੋਰਟ ਹੈ ਸਾਰੀ ਆਪਣੇ ਆ ਜਿਹੜਾ ਬਈ ਬੱਸ ਮਾਫੀ ਆ ਧੱਕੇ ਵਾਲੇ ਦੀ ਜ਼ੋਰ ਹੈ ਬਈ ਜਿਹੜਾ ਚੜ੍ਹ ਗਿਆ ਜਿਹੜਾ ਰਹਿ ਗਿਆ ਰਹਿ ਗਿਆ ਇਹ ਬੱਸ ਪਹੁੰਚ ਗਈ ਖੁਲਦਾਬਾਦ ਥੈਂਕ ਯੂ ਅਤੇ ਸੌਰੀ ਯਾਰ ਥੋੜ੍ਹਾ ਜਿਹਾ ਮੈਂ ਗਲਤ ਇਨਫੋਰਮੇਸ਼ਨ ਸ਼ੇਅਰ ਕੀਤੀ ਸੀ ਕਿਉਂਕਿ ਨਾ ਖੁਲਦਾਬਾਦ ਆ ਜਿੱਥੇ ਔਰੰਗਜ਼ੇਬ ਦੀ ਕਬਰ ਹੈ ਇਹ 25-30 ਕਿਲੋਮੀਟਰ ਹੈ ਖੁਸ਼ੀ 30 ਕਿਲੋਮੀਟਰ ਹੈ ਅਤੇ ਸਾਨੂੰ 45 ਮਿੰਟ ਲੱਗਿਆ ਲਗਭਗ ਪੌਣਾ ਘੰਟਾ ਲੱਗ ਗਿਆ ਇੱਥੇ ਪਹੁੰਚਣ ਨੂੰ
ਤੇ ਸ਼ਹਿਰ ਹੈ ਮਤਲਬ ਜਿੱਥੇ ਕਦੇ ਔਰੰਗਜ਼ੇਬ ਦਾ ਰਾਜ ਚੱਲਦਾ ਸੀਗਾ ਯਾਰ ਬੋਰਡ ਬੜੇ ਪੁਰਾਣੇ ਖੜ੍ਹੇ ਹੈ ਮੈਨੂੰ ਤਾਂ ਲੱਗਦਾ ਔਰੰਗਜ਼ੇਬ ਦੀ ਹਕੂਮਤ ਦੀ ਗਵਾਹੀ ਭਰਦੇ ਹੋਣਗੇ ਕਿਸੇ ਵੇਲੇ ਇਹ ਕਿ ਉਹਦੀ ਹਕੂਮਤ ਰਹੀ ਹੈ ਕਦੇ ਯਾਰ ਪੱਤਾ ਨਹੀਂ ਝੂਲਦਾ ਸੀ ਉਹਦੇ ਬਿਨਾਂ ਹੈ ਅਤੇ ਅੱਜ ਦੇਖ ਲਓ ਯਹਾਂ ਔਰੰਗਜ਼ੇਬ ਕਾ ਟਮ ਕਹਾਂ ਹੈ ਔਰੰਗਜ਼ੇਬ ਕਾ ਟਮ ਯਹਾਂ ਸੇ 1 ਕਿਲੋਮੀਟਰ ਪਰ 1 ਕਿਲੋਮੀਟਰ ਅੰਦਰ ਹੈ ਅੰਦਰ ਠੀਕ ਹੈ ਬਾਈ ਥੈਂਕ ਯੂ ਹੈ ਓਕੇ ਅਤੇ ਇੱਧਰ ਹੈ ਬਾਈ ਸੰਤ ਜਰਨੈਲ ਸਿੰਘ ਨਾ ਇੱਕ ਗੱਲ ਕਿਹਾ ਕਰਦੇ ਸੀ ਅਕਸਰ ਹੀ ਆਪਣੀਆਂ ਸਪੀਚਾਂ 'ਚ ਕਹਿੰਦੇ ਸਮਾਂ ਬਹੁਤ ਬਲਵਾਨ ਹੁੰਦਾ ਹੈ ਸਮਾਂ ਅਤੇ ਸਥਾਨ ਕਹਿੰਦੇ ਬਹੁਤ ਸਮਰੱਥ ਹੈ ਬੰਦੇ ਦੇ ਤਖਤ ਬਦਲ ਲੈਂਦਾ ਉਹੀ ਗੱਲ ਇੱਥੇ ਢੁੱਕਦੀ ਹੈ ਕਿਸੇ ਟਾਈਮ ਯਾਰ ਬਾਦਸ਼ਾਹ ਹੀ ਰਹੀ ਤੇ ਅੱਜ ਦੇਖ ਲਓ ਕਈਆਂ ਨੂੰ ਤਾਂ ਨਾ ਰਾਹ ਵੀ ਨਹੀਂ ਪਤਾ ਵੀ ਔਰੰਗਜ਼ੇਬ ਦੀ ਕਬਰ ਨੂੰ ਰਾਹ ਕਿਹੜਾ ਜਾਂਦਾ ਹੋਰ ਤਾਂ ਮਤਲਬ ਪਤਾ ਹੀ ਹੋਣਾ ਕੀ ਹੈ ਹਕੂਮਤ ਦੀਆਂ ਗੱਲਾਂ ਅਤੇ ਸਮੇਂ ਸਮੇਂ ਦੀਆਂ ਗੱਲਾਂ ਜਿਹੋ ਜਿਹਾ ਸ਼ਹਿਰ ਜਿਹੋ ਜਿਹਾ ਦੇਸ਼ ਉਹੋ ਜਿਹੇ ਖਾਣੇ ਦਾਣੇ ਅਤੇ ਸਾਰੇ ਖਾਣੇ ਦਾਣੇ ਬਦਲ ਗਏ ਔਰੰਗਾਬਾਦ ਦੇ ਨੇੜੇ ਪਹਿਲਾਂ ਸੀ ਮਹਾਰਾਸ਼ਟਰ 'ਚ ਇਹ ਡਿਸ਼ ਨਹੀਂ ਸੀ ਕਿਆ ਨਾਮ ਥਾ ਬਾਈ ਇਸਕਾ ਇਸਕਾ ਨਾਮ ਹੈ ਖਾਜਾ ਮਿਠਾਈ ਖਾਜਾ ਮਿਠਾਈ ਜੀ ਹਾਂ ਮਿੱਠਾ ਹੁੰਦਾ ਹੈ ਮਿੱਠਾ ਹੁੰਦਾ ਯਹਾਂ ਕਾ ਫੇਮਸ ਹੈ ਹਰ ਆਨੇ ਜਾਣੇ ਵਾਲਾ ਇਸਕੋ ਲੈ ਜਾਤਾ ਹੈ ਯਹਾਂ ਖੁਲਦਾਬਾਦ ਕਾ ਹੀ ਫੇਮਸ ਹੈ ਖੁਲਦਾਬਾਦ ਕਾ ਫੇਮਸ ਆਈਟਮ ਹੈ ਕਿਤਨੇ ਸਮੇਂ ਸੇ ਫੇਮਸ ਹੈ ਜੀ ਕਿਤਨੇ ਸਾਲ ਹੋ ਗਏ ਬਹੁਤ 50-60 ਸਾਲ ਹੋ ਗਏ ਇਸਕੋ ਬਹੁਤ ਸਾਲ ਹਾਂ ਮੈਂ ਸੋਚਾ ਕਹੀਂ ਉਹ ਮੁਗਲ ਜੋ ਬਾਦਸ਼ਾਹ ਕੋਈ ਦੌਰ ਸੇ ਚਲੇ ਆ ਰਹੇ ਹਾਂ ਵਾਹਾਂ ਸੇ ਹਾਂ ਮੁਗਲੋਂ ਕੇ ਦੌਰ ਸੇ ਹੀ ਸ਼ਹਿਰ ਬਦਲਣ ਦੇ ਨਾਲ ਨਾ ਯਾਰ ਕਲਚਰ ਸਾਰਾ ਕੁਛ ਹੋਰ ਖਾਣ ਪੀਣ ਸਭ ਕੁਛ ਬਦਲ ਜਾਂਦਾ ਤੁਸੀਂ ਦੇਖੋ ਇਹ ਪਹਿਲਾਂ ਮੈਂ ਮਤਲਬ ਔਰੰਗਾਬਾਦ 'ਚ ਹੀ ਦੇਖਿਆ ਪਹਿਲਾਂ ਜਾਂ ਕਿਤੇ ਨਹੀਂ ਦੇਖਿਆ ਮਹਾਰਾਸ਼ਟਰ 'ਚ ਅਤੇ ਇਹ ਲਓ ਜੀ ਇਹ ਆ ਗਈ ਉਹ ਜਗ੍ਹਾ ਜਿੱਥੇ ਆਪਾਂ ਆਉਣਾ ਸੀ ਟੰਬ ਆਫ ਮੁਗਲ ਅੰਪਾਇਰ ਔਰੰਗਜ਼ੇਬ ਆਲਮਗੀਰ ਔਰੰਗਜ਼ੇਬ ਆਲਮਗੀਰ ਸੀ ਪੂਰਾ ਨਾਮ ਆਪਾਂ ਕਹਿੰਦੇ ਮੁਗਲ ਬਾਦਸ਼ਾਹ ਜਿਹੜੇ ਯਾਰ ਇੱਥੇ ਦੇ ਸਾਰੇ ਇਲਾਕੇ ਨਾ ਅਸਲ 'ਚ ਦਿੱਲੀ ਤੋਂ ਥੱਲੇ ਦਿੱਲੀ ਤੋਂ ਹੈਦਰਾਬਾਦ ਤੱਕ ਇਹ ਜ਼ਿਆਦਾ ਮੁਗਲ ਸ਼ਾਸਕਾਂ ਦੇ ਨਾਲ ਰਿਲੇਟਡ ਰਹੇ ਆ ਅਤੇ ਜਿਹੜਾ ਇਹਦੇ ਕਿ ਆਪਣਾ ਟੂਰ ਹੈ ਉਹ ਵੀ ਇਹਦੇ ਨਾਲ ਰਿਲੇਟਡ ਹੀ ਹੈ ਤਕਰੀਬਨ ਸਭ ਕੁਛ ਉਹਨਾਂ ਨਾਲ ਹੀ ਸੰਬੰਧਿਤ ਹੈ ਜਿਵੇਂ ਜਹਾਂਗੀਰ ਨਾਲ ਸ਼ਾਹਜਹਾਂ ਨਾਲ ਜਾਂ ਔਰੰਗਜ਼ੇਬ ਨਾਲ ਅਤੇ ਇਹੀ ਚੀਜ਼ਾਂ ਸਾਰੀਆਂ ਦੇਖਣ ਨੂੰ ਮਿਲਣਗੀਆਂ ਇਹ ਅੰਦਰੋਂ ਹੈ ਕਾਫੀ ਸਾਰਾ ਖੁੱਲ੍ਹਾ ਬਣਾਇਆ ਹੈ ਬੈਠਣ ਨੂੰ ਬਹੁਤ ਸਾਰੀ ਜਗ੍ਹਾ ਬਣਾਈ ਹੋਈ ਹੈ ਪਹਿਲਾਂ ਹੁਣ ਤੱਕ ਮੈਂ ਫੋਟੋਆਂ 'ਚ ਹੀ ਦੇਖੀ ਸੀ ਇਹ ਕਬਰ ਔਰੰਗਜ਼ੇਬ ਦੀ ਅਤੇ ਹੁਣ ਆ ਕੇ ਪਤਾ ਲੱਗਦਾ ਕਾਫੀ ਖੁੱਲ੍ਹਾ ਕਾਫੀ ਖੁੱਲ੍ਹੀ ਜਗ੍ਹਾ ਅਤੇ ਸ਼ਾਇਦ ਇੱਥੇ ਅੰਦਰ ਇਸ ਨਾਲ ਹੀ ਇੱਧਰਲੇ ਪਾਸੇ ਇਹ ਮਸਜਿਦ ਹੈਗੀ ਅਤੇ ਇੱਥੇ ਲੋਕ ਨਮਾਜ਼ ਪੜ੍ਹਦੇ ਇਹਨੂੰ ਵੁਜੂ ਕਰਨਾ ਕਹਿੰਦੇ ਆ ਜਦੋਂ ਸੁਣਿਆ ਸੀ ਪੜ੍ਹਿਆ ਸੀ ਇਹਨਾਂ ਬਾਰੇ ਵੁਜੂ ਕਰਨਾ ਬੋਲਦੇ ਉਹਨੂੰ ਮਤਲਬ ਸੁੱਚਤਾ ਕਰਨੀ ਉਹ ਸਾਹਮਣੇ ਨਮਾਜ਼ ਪੜ੍ਹੀ ਜਾ ਰਹੇ ਕੁਛ ਲੋਕ ਇਹ ਅੰਦਰ ਜਾ ਕੇ ਇੱਕ ਹੋਰ ਗੇਟ ਆ ਗਿਆ ਅਤੇ ਇਹਦੇ ਅੰਦਰ ਆਪਾਂ ਨੂੰ ਐਂਟਰ ਹੋਣਾ ਪੈਣਾ ਸ਼ੂਜ਼ ਇੱਥੇ ਉਤਾਰ ਦਈਏ ਸ਼ੂਜ਼ ਕਹਿੰਦੇ ਇੱਥੇ ਉਤਾਰ ਕੇ ਜਾਣੇ ਕੀਪ ਡਿਸਟੈਂਸ ਕੋਵਿਡ ਦਾ ਯਾਰ ਹਰ ਕਿਤੇ ਫਲਾ ਕਾਈ ਮੈਂ ਗਲਤੀ ਹੋ ਗਈ ਹੋਊਗੀ ਤੁਸ ਪੈਸਾ ਗਰੀਬ ਲੋਕੋ ਮੈਂ ਬਾਟੇ ਨਾ ਅੱਲਾ ਮੁਝੇ ਮਾਫ਼ ਕਰ ਦੇਗਾ ਇਹ 1616 ਮੈਂ ਪੈਦਾ ਹੋਈ ਅਤੇ ਗੁਜਰਾਤ ਮੈਂ 1707 ਮੈਂ ਇਨਕਾ ਇੰਤਕਾਲ ਹੁਆ ਅਹਿਮਦ ਨਗਰ ਮੈਂ ਔਰੰਗਜ਼ੇਬ ਬਾਦਸ਼ਾਹ ਕਾ ਮਜ਼ਾਰ ਹੈ ਮਜ਼ਾਰ ਕੱਚਾ ਹੈ ਸਬਜ਼ੇ ਕਾ ਪੌਦਾ ਹੈ ਇਨਕੀ ਵਸੀਅਤ ਥੀ ਕਿ ਮੇਰੀ ਮਜ਼ਾਰ ਕੇ ਉੱਪਰ ਕੋਈ ਗੁੰਬਦ ਵਗੈਰਾ ਕੁਛ ਇਮਾਰਤ ਨਹੀਂ ਬਣਾਉਣਾ ਜੈਸਾ ਗਰੀਬੋ ਕੀ ਮਜ਼ਾਰ ਹੋਤੀ ਹੈ ਵੈਸੀ ਮੇਰੀ ਮਜ਼ਾਰ ਕੋ ਬਣਾਉਣਾ ਸਾਦਾ ਸਿੰਪਲ ਮਿੱਟੀ ਕਾ ਢੇਰ ਰੱਖਣਾ ਸਬਜ਼ੇ ਕਾ ਝਾੜ ਲਗਾਉਣਾ ਇਹ ਟੋਪੀ ਕੀ ਸਿਲਾਈ ਕਰਤੇ ਤੇ ਕੁਰਾਨ ਸ਼ਰੀਫ ਕੀ ਲਿਖਾਈ ਕਰਤੇ ਤੇ ਇਸੀ ਪੈਸੇ ਮੈਂ ਆਪਣਾ ਗੁਜ਼ਰ ਬਸਰ ਕਰਤੇ ਤੇ ਟੋਪੀ ਸਿਲਾਈ ਕਾ ਜੋ 14 ਰੁਪਏ 12 ਨਾ ਥਾ ਉਸੀ ਮੈਂ ਆਪਣੀ ਮਜ਼ਾਰ ਕੋ ਬਣਾਇਆ ਗਿਆ ਔਰ ਕੁਰਾਨ ਸ਼ਰੀਫ ਲਿਖਾਈ ਕਾ ਪੂਰੀ ਜ਼ਿੰਦਗੀ ਕਾ 350 ਰੁਪਏ ਜਮਾ ਤਾ ਉਹਨਾਂ ਨੇ 1616 ਮੈਂ ਪੈਦਾ ਹੋਏ ਗੁਜਰਾਤ ਮੈਂ ਦਾਹੋਦ ਮੈਂ 1707 ਮੈਂ ਇਨਕਾ ਇੰਤਕਾਲ ਹੁਆ ਅਹਿਮਦ ਨਗਰ ਕੇ ਅੰਦਰ ਪੂਨਾ ਕੇ ਪਾਸ 91 ਬਰਸ ਕੀ ਉਮਰ ਥੀ 50 ਸਾਲ ਹਕੂਮਤ ਕਰੇ ਪੂਰੇ ਹਿੰਦੁਸਤਾਨ ਕੇ ਬਾਅਦ ਉਸ ਸਾਈਡ ਮੈਂ ਇਨਕੇ ਬੜੇ ਬੇਟੇ ਹੈ ਆਜ਼ਮ ਸ਼ਾਹ ਜਿਨ੍ਹਾਂ ਨੇ ਬੀਬੀ ਕਾ ਮਕਬਰਾ ਬਣਾਇਆ ਔਰੰਗਾਬਾਦ ਕੇ ਅੰਦਰ ਮਿੰਨੀ ਤਾਜ ਮਹਿਲ ਇਨ੍ਹੀਂ ਕੀ ਬੀਬੀ ਕਾ ਮਕਬਰਾ ਉਨਕਾ ਨਾਮ ਹੈ ਰਾਬੀਆ ਦੁਰਰਾਨੀ ਇਨਕੇ 4 ਬੇਟੇ ਥੇ ਆਜ਼ਮ ਸ਼ਾਹ ਮੌਜ਼ਮ ਸ਼ਾਹ ਕਾਮਬਖਸ਼ ਆਲਮ ਬਖਸ਼ ਆਜ਼ਮ ਸ਼ਾਹ ਯਹਾਂ ਹੈ 3 ਦਿੱਲੀ ਮੈਂ ਇਹ ਸਾਹਮਣੇ ਬੋਰਡ ਪੇ ਲਿਖਾ ਸਰ ਉਨਕਾ ਰੀਅਲ ਨੇਮ ਅਬੁਲ ਮੁਜ਼ੱਫਰ ਮੁਹੀਉਦ੍ਦੀਨ ਮੁਹੰਮਦ ਜਬ ਤੱਕ ਪੇ ਬੈਠਣ ਕਾ ਨਾਮ ਔਰੰਗਜ਼ੇਬ ਆਲਮ ਵੀ ਰੱਖਾ ਗਿਆ ਜਿਹੜੀ ਇਹ ਕਬਰ ਹੈ ਨਾ ਇਹਦੇ ਆਲੇ ਦੁਆਲੇ ਜਿਹੜੀ ਸੰਗਮਰਮਰ ਦੀ ਜਾਲੀ ਹੈ ਹੈਦਰਾਬਾਦ ਦੇ ਨਵਾਬ ਨੇ ਲਗਵਾਈ ਸੀਗੀ ਅਤੇ ਕਬਰ ਇਹ ਕੱਚੀ ਹੈ ਕਿਉਂਕਿ ਇਹ ਔਰੰਗਜ਼ੇਬ ਦੀ ਆਖਰੀ ਇੱਛਾ ਸੀ ਅਸੀਂ ਖੜ੍ਹੇ ਹਾਂ ਹੁਣ ਔਰੰਗਜ਼ੇਬ ਦੀ ਕਬਰ ਦੇ ਬਾਹਰ ਅਤੇ ਇੱਥੇ ਲੇਡੀਜ਼ ਨੂੰ ਅਲਾਊਡ ਨਹੀਂ ਹੈਗਾ ਬਾਈ ਨੂੰ ਪੁੱਛਦਿਆਂ ਕਿਉਂਕਿ ਖੁਸ਼ੀ ਨਾਲ ਮੈਂ ਇੱਕ ਫੋਟੋ ਖਿੱਚੀ ਹੈ ਉਹ ਵੀ ਅਸੀਂ ਗੇਟ 'ਚੋਂ ਖੜ੍ਹ ਕੇ ਖਿੱਚੀ ਹੈ ਬਿਲਕੁਲ ਅੰਦਰ ਮਤਲਬ ਲੇਡੀਜ਼ ਨੂੰ ਜਾਣਾ ਅਲਾਊਡ ਨਹੀਂ ਕਿਉਂ ਨਹੀਂ ਅਲਾਊਡ ਬਾਈ ਲੇਡੀਜ਼ ਜਾ ਸਕਦੀ ਸਰ ਐਸਾ ਉਹ ਅੰਦਰ ਆਮ ਕਬਰਸਤਾਨ ਵੀ ਮੁਸਲਿਮ ਕਬਰਸਤਾਨ ਹੋਤੇ ਹੈ ਲੇਡੀਜ਼ ਜਾਣਾ ਮਨਾ ਹੈ ਅੱਛਾ ਉਸਮੇਂ ਲੇਡੀਜ਼ ਜਾਣਾ ਮਨਾ ਹੈ ਇਤਰਾਜ਼ ਕਰਦੇ ਠੀਕ ਹੈ ਹਮ ਲੋਗ ਤੋ ਜਾਣੇ ਦੇਤੇ ਕੋਈ ਦਿੱਕਤ ਨਹੀਂ ਅੱਛਾ ਕੋਈ ਲੋਗ ਆਤੇ ਟੂਰਿਸਟ ਆਤਾ ਹੈ ਕੋਈ ਜਾਣੇ ਦੇਤੇ ਵੈਸੇ ਕੋਈ ਅੰਦਰ ਖੁਦ ਤੋਂ ਨਹੀਂ ਜਾਣੇ ਦੇਤੇ ਅੱਛਾ ਵੈਸੇ ਮੀਨ ਇਸਲਾਮ ਨੇ ਜੇ ਮਨਾ ਹੋਗਾ ਇਸਲਾਮ ਨੇ ਮਨਾ ਹੈ ਨਾ ਆਮ ਕਬਰਸਤਾਨ ਵੀ ਮਨਾ ਹੈ ਠੀਕ ਹੈ ਇਸ ਲਈ ਨਹੀਂ ਜਾਣੇ ਠੀਕ ਇੱਥੇ ਔਰੰਗਜ਼ੇਬ ਦੀ ਕਬਰ ਤੋਂ ਇਲਾਵਾ ਹੋਰ ਵੀ ਬਹੁਤ ਸਾਰੀਆਂ ਕਬਰਾਂ ਬਣੀਆਂ ਹੋਈਆਂ ਕਿਉਂਕਿ ਹੁਣ ਮੈਨੂੰ ਪਤਾ ਨਹੀਂ ਕਿ ਕਿਸ ਦੀਆਂ ਹੈ ਜਾਂ ਕਿਵੇਂ ਕਿਵੇਂ ਹੈ
काफ़ी सारा मतलब एक कब्रिस्तान बनया है। हुण आपां चलदे आ इहदे जिहड़ा मेन चगिरदे तो बाहर, इहदा बाहर दा रस्ता इधरले पासे, अंदर नमाज पढ़न नूं वी आ सब कुछ है। ਇਹ ਆ ਗਿਆ ਆਪਾਂ ਬਾਹਰ, ਐਗਜ਼ਿਟ ਇੱਧਰ ਦੀ ਹੈ। ਇੱਥੇ ਵੀ ਬਹੁਤ ਸਾਰੀਆਂ ਬਣੀਆਂ ਹੋਈਆਂ ਕਬਰਾਂ, ਆ ਦੇਖੋ। ਇਹ ਪਤਾ ਨਹੀਂ ਹੁਣ ਨਾ ਤਾਂ ਇਹਨਾਂ ਦੀ ਹਿਸਟਰੀ ਲਿਖੇ ਨਾ ਕੁਛ ਵੈਸੇ ਲਿਖਿਆ ਵੀ ਕੌਣ ਕੌਣ ਕਿਸਕੀ ਜੇ ਕਬਰਸ ਹੈ ਇਤਨੀ। ਇਹ ਬਾਈ ਨੇ ਦੱਸਿਆ ਕਹਿੰਦੇ ਜਿਹੜੀਆਂ ਇਹ ਬਾਹਰੇ ਕਬਰਾਂ ਜਿੰਨੇ ਇਹ ਮਤਲਬ ਮਜ਼ਾਰ ਦੇ ਹੈੱਡ ਰਹੇ ਹੈ ਜਾਂ ਅੰਦਰ ਜਿਵੇਂ ਆਪਣੇ ਪਾਠੀ ਸਿੰਘ ਹੁੰਦਾ ਹੋਰ ਉਸੇ ਤਰ੍ਹਾਂ ਇਹ ਉਹਨਾਂ ਦੀਆਂ ਬਣਾਈਆਂ ਹੋਈਆਂ ਸਾਰੀਆਂ ਉਸ ਕੀ ਹੈ ਜੋ ਅੰਦਰ ਰਹੇ ਹੈ ਹੈ ਨਾ। औरंगाबाद शहर ते औरंगजेब दी कबर ते बीबी दा मकबरा। वैसे इस तों बिना औरंगाबाद च होर भी बहुत सारियां जगावां देखण नूं, पर असीं साडा अज तीसरा दिन औरंगाबाद दे विच। इत्थे आपां दौलताबाद दा फोर्ट देखिआ, अजंता अलोरा दीआं गुफावां देखीआं, ते अज दे व्लॉग जिन्ना कुछ देखिआ तुसीं, ते सानूं लगदा सी इत्थे इन्ना कु कुछ ही मतलब साडे मुताबिक इंपोर्टेंस रखदा जी। वैसे तां हर शहर च होर भी बहुत सारियां जगावां होंदीआं, जिन्ना साडे तों कवर होइआ असीं पूरी कोशिश कीती आ वी वध तों वध कवर करीए, जिन्ना कु सानूं लग्गिआ वी आह चीज़ां दिखाउणीआं चाहीदीआं नूं असीं दिखाईआं। ते हुण आपां नवें व्लॉग च मिलांगे तख्त श्री हजूर साहिब तों। अज रात नूं साडी ट्रेन है तख्त श्री हजूर साहिब दी, ते उत्थे ते गुरद्वारा साहिब दे दर्शन दीदारे करांगे, सारा घुमांगे, ते तुसीं वी लंघदे करदे जदों हजूर साहिब आउंदे यार दौलताबाद दा किला है, अजंता अलोरा दीआं गुफावां, इत्थे बहुत सारीआं चीज़ां देखण वालीआं, गेड़ा मार जाया करो, देख जाया करो। ते बाकी जे तुसीं नहीं आ सकदे तां घर बैठे घूमो दुनिया साडे चैनल पंजाबी ट्रैवल कपल दे नाल फ्री फ्री साडा चैनल करियो सबसक्राइब, ते वीडियो जे तुहानूं चंगीआं लगदीआं वध तों वध लाइक करियो शेयर करियो। मिलांगे आपां हर वार दी तरह नवीं वीडियो च नवीं थां श्री हजूर साहिब तों। बाय बाय।